बिस्मिल्लाहिर्रहमानिर्रहीम अस्सलाम वालेकुम। उत्तम खेती ट्रैक्टर तो मैं ਤੁਹਾਡਾ ਮੇਜ਼ਬਾਨ ਅਸਮਤੁੱਲਾ ਬਰਵਾਣਾ ਤੇ ਦੋਸਤਾਂ ਦੀ ਡਿਮਾਂਡ ਤੇ ਅੱਜ ਫਿਰ 820 4x4 ਨੂੰ ਲੈ ਕੇ ਆਇਆ ਤੇ ਦੋਸਤਾਂ ਨੇ ਦੀ ਡਿਮਾਂਡ ਹੈ ਕਿ ਟਰੈਕਟਰ ਸਟਾਰਟ ਕਰਕੇ ਵਿਖਾਓ ਔਰ ਇਹਦੀ ਚੇਸੀ ਪੱਤਰੀ ਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਕਿ ਟਰੈਕਟਰ ਦਾ ਵਜ਼ਨ ਕਿੰਨਾ ਹੈ, ਮਾਡਲ ਕੀ ਹੈ ਔਰ ਇਹਦੀ ਐਚਪੀ ਕੀ ਹੈ। ਇਹ ਸਰ ਤੁਸੀਂ ਉਹਨੂੰ ਖੁਦ ਨਜ਼ਰ ਮਾਰੋ ਤੇ ਅਸੀਂ ਤੁਹਾਨੂੰ ਟਰੈਕਟਰ ਸਟਾਰਟ ਕਰਕੇ ਇਹਦੀ ਆਵਾਜ਼ ਸੁਣਵਾਉਂਦੇ ਹਾਂ ਜੀ। ਇਹ ਆ ਉਹ ਕਿਤਾਬ ਪੜ੍ਹ ਲੈਨੇ ਆ ਰੋਲਾ ਸਾਡਾ ਮਾਰਿਆ ਪੜ੍ਹ ਲਈ ਵਧੀਆ ਬਾਤ ਦਮੇ ਨਾਲ ਚਾਰ ਬਾਤ ਪੜ੍ਹਦੇ ਰਹੇ ਮੀਆਂ ਬਿਸਮਿਲ੍ਲਾ ਵਾਲਾ ਸਾਹਿਬ ਭਾਈ ਜਾਨ ਮੈਂ ਬਿਆਨਾਂ ਦੇ ਲੈ ਚੜਨ ਲੱਗਾ ਬਿਸਮਿਲ੍ਲਾ